मैं हाँ चंचल मनोहर सिंह, तुसी देख रहे हो चैनल अमृत प्रसाद। आप सब दा बहुत बहुत स्वागत है। आज चर्चा दा विषय बनाया कि जिहड़ा लिकर माफिया यानी शराब दा माफिया पंजाब विच किवें छाया होया, तो वो माफिया कर की रहा, तुहानू कुछ तथ्य दिते जाणगे, उस तो बाद माफिए दे बिहेवियर दी गल होएगी। तो माफिए ने ते पिछलियां सरकारां ने रल के किवें पंजाब दे शराब पीण वाले लोकां नू लुटिया, इत्थों तक लुटिया कि गरीब लोग जो देसी संतरा पींदे हन उन्हां दी भी चंगी छिल लाई आ। ये सारा कुछ शराब दे माफिए ते समय दी सरकारां दी लंगोटी दी यारी करके होया। ये ऐवें नहीं हुंदा, इहदे विच काफ़ी कुछ मेज दे थलों ते मेज दे उपरों लै दे हुंदा। तो इस विच मैं तुहानू दसदा कि इस साल यानी 22-23 का जो टारगेट रख्या सरकार ने, वो 10,000 करोड़ के करीब रेवन्यू मिथ्या, जिहड़ा कि शराब की आमदनी होगी एक्सचाइज राही। ये बहुत बड़ा टारगेट है। मैं तुहानू पिछले टारगेट दसदा, 2018-19 च 5,155.86 करोड़ सी, 2019-20 विच 5,117.73 करोड़ सी, 2021 च 6,335 करोड़ सी। हुण दा मिथ्या टारगेट जिहड़ा कि वह 10,000 करोड़ है। सरकार नूं ये उम्मीद है कि उन्होंने, क्योंकि पंजाब विच सरकार शराब काफ़ी सस्ती रखन दी पालसी बनाई है, इसलिए उन्होंने आमदनी का पहला नालों ज़्यादा उम्मीद है। और मैं ये दसना चाहना कि इस टारगेट की पूर्ति लई सरकार ने की इंतजाम किए। पंजाब विच कुल 7,729 लसेंसी ते शराब दे ठेकियां दे 177 ग्रुप बनाए जांदे, जो कि दो ठेके यानी शराब दियां दुकानां जिहड़ी मोहाली एयरपोर्ट ते है, चंडीगढ़ एयरपोर्ट ते है, ते जो अमृतसर एयरपोर्ट ते है, वह क्योंकि 24 घंटे खुलियां रहिंदियां, ते इस करके उन्हां नूं ग्रुपां तों बाहर रख्या। बाकी शराब दियां दुकानां 9 to 12 बजे तक खुलियां रहिंदियां। हुण सवाल यह है कि मैं तुहाडा इस गल ते चानना पांदा कि अमरिंदर सिंह दी सरकार जां उस तों पहलियां सरकारां ने जो शराब दी पालसी बना के ते शराब दे माफिए नूं ते ठेकेदारां नूं खुल दित्ती कि वह अपनी मर्जी दियां कीमतां रख के पंजाब विच शराब बेचण। तुसी हैरान होवोगे, 2021 दी पालसी नूं मैं चंडीगढ़ दी पालसी नाल 2-3 एग्जाम्पलां दे के कंपेयर करन लगा, ते तुहानूं इह समझाउण लगा कि किवें अमरिंदर सिंह दी सरकार ने पंजाब दे गरीब लोकां नूं जिहड़े कि देसी संतरा शराब पींदे, उन्हां नूं भी पूरी तरह छिलण दा जिहड़ा अधिकार है वह शराब दे ठेकेदारां नूं दित्ता। सानूं सारिआं नूं पता है कि पंजाब विच लोक सिर्फ पिंडां दे जिहड़े साधारण गरीब किसान है, छोटे किसान है, जां वर्कर है, जां मजदूर जमात है, जां शहरां च जिहड़े गरीब लोग हैं, उही संतरे दी बोतल पींदे है, देसी दारू जिहनूं असीं कहिंदे हां। पंजाब दी मिडल क्लास जां होर वह कंट्री मेड लिकर नहीं पींदियां, वह अंग्रेजी शराब जिहनूं असीं कहिंदे हां।
ਉਹ ਪੀਂਦੇ ਹਨ। ਪੰਜਾਬ ਵਿੱਚ ਅਤੇ ਚੰਡੀਗੜ੍ਹ 'ਚ ਰੇਟ ਦਾ ਸੰਤਰੇ ਦੀ ਬੋਤਲ ਦਾ ਫਰਕ ਸੁਣੋ। 2021 'ਚ ਚੰਡੀਗੜ੍ਹ ਵਿੱਚ ਪਊਆ 40 ਰੁਪਏ ਦਾ ਸੀ ਕੁਆਟਰ, ਯਾਨੀ ਕਿ ਔਰ ਦੇਸੀ ਸੰਤਰੇ ਦੀ ਬੋਤਲ 160 ਰੁਪਏ ਦੀ ਸੀ। ਪੰਜਾਬ ਵਿੱਚ ਪਊਆ 70 ਰੁਪਏ ਦਾ ਸੀ ਅਤੇ ਦੇਸੀ ਦੀ ਬੋਤਲ 240 ਰੁਪਏ ਸੀ, ਯਾਨੀ ਬੋਤਲ ਵਿੱਚ 80 ਰੁਪਏ ਦਾ ਫਰਕ ਸੀ ਅਤੇ ਪਊਏ ਵਿੱਚ 30 ਰੁਪਏ ਦਾ ਫਰਕ ਸੀ। ਹੁਣ ਮੈਂ ਤੁਹਾਨੂੰ ਉਹ ਦੋ ਸ਼ਰਾਬਾਂ ਦੀ ਗੱਲ ਕਰਦਾ ਜਿਹੜੀਆਂ ਮਿਡਲ ਕਲਾਸ ਦੇ ਲੋਕ ਪੰਜਾਬ ਅਤੇ ਚੰਡੀਗੜ੍ਹ ਵਜਦੇ। ਰੋਇਲ ਚੈਲੇਂਜ ਜਿਹੜੀ ਹੈ UT ਵਿੱਚ 500 ਦੀ ਹੈ ਅਤੇ ਪੰਜਾਬ ਵਿੱਚ ਵਿਕ ਰਹੀ ਸੀ 580 ਦੀ, 80 ਰੁਪਏ ਦਾ ਫਰਕ ਹੈ। ਬਲੈਂਡਰ ਪ੍ਰਾਈਜ UT 'ਚ 700 ਦੀ ਹੈ ਅਤੇ ਪੰਜਾਬ ਵਿੱਚ ਵਿਕੀ ਹੈ 780 ਦੀ, ਕਿਉਂਕਿ ਪੰਜਾਬ ਵਿੱਚ ਨਵੇਂ ਠੇਕੇ ਨਹੀਂ ਅਲਾਟ ਹੋਏ ਅਤੇ ਪੰਜਾਬ ਵਿੱਚ ਇਹੀ ਰੇਟ ਲੁੱਟ ਵਾਲੇ ਹਲੇ ਤੱਕ ਜਾਰੀ ਹੈ। ਇਹ ਉਮੀਦ ਸੀਗੀ 1 ਜੁਲਾਈ ਨੂੰ ਨਵੇਂ ਰੇਟ ਆਉਣਗੇ, ਪਰ ਇਸ ਵੇਲੇ ਜਿਹੜਾ ਸ਼ਰਾਬ ਦਾ ਮਾਫੀਆ ਉਹ ਪੰਜਾਬ ਗੌਰਮੈਂਟ ਨੂੰ ਸਾਥ ਨਹੀਂ ਦੇ ਰਿਹਾ, ਸੰਯੋਗ ਨਹੀਂ ਕਰ ਰਿਹਾ ਅਤੇ ਹਲੇ ਤੱਕ ਠੇਕਿਆਂ ਦਾ ਕੁਝ ਫੈਸਲਾ ਨਹੀਂ ਹੋ ਸਕਿਆ। ਔਰ ਮੈਂ ਤੁਹਾਨੂੰ ਇਸ ਬਾਰੇ, ਇਸ ਮੁੱਦੇ 'ਤੇ ਸ਼ਾਇਦ ਮੈਂ ਠੇਕੇ ਖੁੱਲ੍ਹ ਜਾਣ ਤੋਂ ਬਾਅਦ ਕਰਦਾ ਆਪਣਾ ਵੀਡੀਓ ਬਣਾਉਂਦਾ, ਪਰ ਮੈਨੂੰ ਬੜੀ ਹੈਰਾਨਗੀ ਹੋਈ ਕਿ ਲੋਕਾਂ ਦੇ ਹੱਕ ਵਿੱਚ ਬਣਾਈ ਹੋਈ ਸ਼ਰਾਬ ਦੀ ਪਾਲਿਸੀ, ਪੰਜਾਬ ਵਿੱਚ ਸਸਤੀ ਸ਼ਰਾਬ ਲੋਕਾਂ ਨੂੰ ਦੇਣ ਲਈ ਬੋਤਲ ਦਾ ਰੇਟ ਕਾਫੀ ਘੱਟ ਰੱਖਿਆ, ਉਹਦੇ 'ਤੇ ਸਰਕਾਰ ਨੇ ਆਪਣਾ ਕੰਟਰੋਲ ਰੱਖਿਆ। ਠੇਕੇਦਾਰਾਂ ਦੀ ਮੰਗ ਹੈ ਕਿ ਬੋਤਲ ਦਾ ਰੇਟ ਸਾਨੂੰ ਆਪਣੀ ਮਰਜ਼ੀ ਨਾਲ ਰੱਖਣ ਦਿਓ, ਕਿਉਂਕਿ ਸ਼ਰਾਬੀਆਂ ਦੀਆਂ ਨਾ ਤਾਂ ਐਸੋਸੀਏਸ਼ਨ ਹੈ, ਨਾ ਸ਼ਰਾਬੀਆਂ ਦੀਆਂ ਕੋਈ ਯੂਨੀਅਨ ਹੈ, ਨਾ ਸ਼ਰਾਬੀ ਇਕੱਠੇ ਹੋ ਕੇ ਇਹ ਕਹਿੰਦੇ ਹੈ ਵੀ ਤੁਸੀਂ ਸ਼ਰਾਬ ਦਾ ਰੇਟ ਕਿਵੇਂ ਫਿਕਸ ਕਰਦੇ ਹੋ, ਕਿਉਂ ਸਾਨੂੰ ਲੁੱਟਦੇ ਹੋ, ਕਿਉਂਕਿ ਸ਼ਰਾਬੀ ਸੜਕ 'ਤੇ ਵੀ ਨਹੀਂ ਆਉਣਾ ਚਾਹੁੰਦੇ, ਕਿਉਂਕਿ ਚਾਹੇ ਸ਼ਰਾਬ ਬਹੁਤ ਸਾਰੇ ਲੋਕ ਪੀਂਦੇ ਹੋਣ ਪੰਜਾਬ ਦੇ ਅਤੇ ਘਰ ਘਰ 'ਚ ਸ਼ਰਾਬ ਪੀਤੀ ਜਾਂਦੀ ਹੈ, ਹੁਣ ਤਾਂ ਸਾਡੀਆਂ ਜਿਹੜੀਆਂ ਮਿਡਲ ਕਲਾਸ ਦੀਆਂ ਹੈਗੀਆਂ ਨੇ ਔਰਤਾਂ, ਨੌਜਵਾਨ ਕੁੜੀਆਂ, ਉਹ ਵੀ ਸ਼ਰਾਬ ਦੀਆਂ ਸ਼ੌਕੀਨ ਹੋ ਗਈਆਂ, ਔਰ ਚੰਗੇ ਚੰਗੇ ਪਰਿਵਾਰਾਂ 'ਚ ਔਰਤ ਦਾ ਸ਼ਰਾਬ ਪੀਣ ਨੂੰ ਕੋਈ ਮਾੜਾ ਨਹੀਂ ਸਮਝਿਆ ਜਾਂਦਾ। ਚੰਡੀਗੜ੍ਹ ਅਤੇ ਪੰਜਾਬ ਵਿੱਚ ਆਮ ਠੇਕਿਆਂ 'ਤੇ ਮਿਡਲ ਕਲਾਸ ਦੀਆਂ ਲੜਕੀਆਂ ਆਪਣੀਆਂ ਸ਼ਰਾਬ ਦੀਆਂ ਬੋਤਲਾਂ ਵੀ ਖਰੀਦਣ ਜਾਂਦੀਆਂ। ਹੋਇਆ ਕੀ ਹੈ ਕਿ ਇਹ ਇੱਕ ਹਿਸਟਰੀ ਬਣ ਗਈ ਹੈ, ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਦਾ ਬਾਈ ਇਲੈਕਸ਼ਨ ਸੰਗਰੂਰ ਪਾਰਲੀਮੈਂਟਰੀ ਕੌਂਸਟੀਚੁਐਂਸੀ ਸੰਗਰੂਰ 'ਚ ਰੋਡ ਸ਼ੋਅ ਸੀ। ਰੋਡ ਸ਼ੋਅ ਉੱਤੇ ਪੰਜਾਬ ਦੇ ਸ਼ਰਾਬ ਦੇ ਠੇਕੇਦਾਰਾਂ ਨੇ ਆਪਣੇ ਕਰਿੰਦਿਆਂ ਵਰਕਰਾਂ ਰਾਹੀਂ ਇੱਕ ਵੱਡਾ ਪ੍ਰੋਟੈਸਟ ਕੀਤਾ, ਜਿਹਦੇ 'ਚ ਕਿ ਉਹਨਾਂ ਨੇ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਕਾਲੀਆਂ ਝੰਡੀਆਂ ਦਿਖਾਈਆਂ। ਇਹ ਜਿਹੜੀ ਉਹਨਾਂ ਨੇ ਆਪਣੀ ਤਾਕਤ ਦਾ ਪ੍ਰਦਰਸ਼ਨ ਕੀਤਾ, ਔਰ ਉਹ ਠੇਕਿਆਂ ਦੀਆਂ ਬਿੱਡ ਨਹੀਂ ਕਰ ਰਹੇ, ਔਰ ਸਰਕਾਰ ਉਹਨਾਂ ਨੂੰ ਜਾਂ ਅਫਸਰ ਮਿੰਨਤਾਂ ਕਰ ਰਹੇ ਨੇ ਕਿ ਤੁਸੀਂ ਠੇਕਿਆਂ ਦੀਆਂ ਬਿੱਡ ਕਰੋ, ਕਿਉਂਕਿ ਉਹ ਚਾਹੁੰਦੇ ਨੇ ਕਿ ਠੇਕੇ ਜਿਹੜੇ ਉਹਨਾਂ ਦੀ ਪਾਲਿਸੀ ਉਹਨਾਂ ਦੇ ਮੁਤਾਬਕ ਹੋਵੇ। ਇੱਥੇ ਮੈਂ ਇੱਕ ਐਡ ਕਰਨਾ ਚਾਹੁੰਦਾ ਕਿ ਪੰਜਾਬ ਵਿੱਚ ਕਿਸੇ ਟਾਈਮ ਪਾਲਿਸੀ 'ਤੇ ਦਸਤਖਤ ਕਰਨ ਤੋਂ ਪਹਿਲਾਂ 200 ਕਰੋੜ ਰੁਪਏ ਦੀ ਰਿਸ਼ਵਤ ਹੁੰਦੀ ਸੀ ਸਾਲ ਦੀ, ਫਿਰ ਇਹ 500 ਬਣ ਗਈ ਕਰੋੜ। ਇਹ ਪਿਛਲੇ 10 ਸਾਲਾਂ 'ਚ ਇਹਦਾ ਜੋ ਟੋਟਲ ਲਿਕਰ ਮਾਫੀਆ ਸਰਕਾਰ ਨੂੰ ਉਹਨਾਂ ਦੇ ਹੱਕ 'ਚ ਪਾਲਿਸੀ ਬਣਾਉਣ ਲਈ ਦਿੰਦਾ ਉਹ 1,000 ਕਰੋੜ ਰੁਪਈਆ ਹੋ ਗਿਆ। ਹੁਣ 1,000 ਕਰੋੜ ਰੁਪਈਆ ਜਿਹੜੇ ਪੰਜਾਬ ਦੀ ਪਾਲਿਸੀ ਅਤੇ ਐਕਸਾਈਜ਼ ਡਿਪਾਰਟਮੈਂਟ ਨਾਲ ਸੰਬੰਧਿਤ ਹੁੰਦੇ ਨੇ ਉਹਨਾਂ ਨੂੰ ਠੇਕੇਦਾਰ ਜਾਂ ਇਹ ਲਿਕਰ ਮਾਫੀਆ ਇਕੱਠਾ ਪਾਲਿਸੀ ਤੋਂ ਪਹਿਲੇ ਪੁੱਜਦਾ ਕਰ ਦਿੰਦਾ।
ਇੱਕ ਉਹ ਵੀ ਸਮਾਂ ਸੀ ਇਹ ਪੈਸਾ ਮੋਰੀਆ ਸ਼ਰੇਟਨ ਹੋਟਲ 'ਚ ਪਹੁੰਚਾਇਆ ਜਾਂਦਾ ਸੀ ਅਤੇ ਉੱਥੋਂ ਹੀ ਸਰਕਾਰਾਂ ਆਪਣਾ ਇਹਨਾਂ ਨੂੰ ਵਿਦੇਸ਼ਾਂ ਵਿੱਚ ਹਵਾਲੇ ਰਾਹੀਂ ਭੇਜ ਦਿੰਦੀਆਂ ਸੀ। ਇਹ ਕੋਈ ਪੁਰਾਣੀ ਗੱਲ ਨਹੀਂ, ਇਹ ਸਭ ਨੂੰ ਪਤਾ, ਮਹਿਕਮਿਆਂ ਨੂੰ ਵੀ ਪਤਾ, ਪੰਜਾਬ ਦੇ ਬਿਊਰੋਕਰੇਟਾਂ ਨੂੰ ਵੀ ਪਤਾ, ਪੰਜਾਬ ਦੀ ਪੁਲਿਸ ਨੂੰ ਵੀ ਪਤਾ ਕਿ ਜਦੋਂ ਪਾਲਿਸੀ ਸਾਈਨ ਹੁੰਦੀ ਹੈ ਅਤੇ ਕਰੋੜਾਂ ਵਿੱਚ ਸੈਂਕੜੇ ਨਹੀਂ ਹੁਣ ਤਾਂ ਹਜ਼ਾਰ ਕਰੋੜ ਸੀਗਾ ਵਿੱਚ ਰਿਸ਼ਵਤ ਚੱਲਦੀ ਹੈ। ਸੋ ਇਹ ਮੈਂ ਇਸ ਲਈ ਦੱਸ ਰਿਹਾ ਕਿ ਵੀ ਪੰਜਾਬ ਨੂੰ ਹਰ ਪਾਸੋਂ ਲੁੱਟਣ ਲਈ ਸਰਕਾਰਾਂ ਅਜਿਹੀਆਂ ਪਾਲਿਸੀਆਂ ਬਣਾਉਂਦੀਆਂ ਕਿ ਪੰਜਾਬ ਦੇ ਲੋਕਾਂ ਦੇ ਜੇਬ 'ਚੋਂ ਪੈਸੇ ਕੱਢੇ ਜਾਣ। ਹੁਣ ਇਹਦੇ ਵਿਰੁੱਧ ਉਹਨਾਂ ਦਾ ਪ੍ਰੋਟੈਸਟ ਕਰਨਾ, ਉਹਨਾਂ ਦੀਆਂ ਰੈਲੀਆਂ ਕਰਨੀਆਂ, ਇਹ ਇੱਕ ਕਿਸਮ ਦਾ ਭਗਵੰਤ ਮਾਨ ਦੀ ਸਰਕਾਰ ਨੂੰ ਸ਼ਰਾਬ ਦਾ ਮਾਫੀਆ ਚੈਲੰਜ ਕਰ ਰਿਹਾ। ਭਗਵੰਤ ਮਾਨ ਜੀ ਨੇ ਤਾਂ ਇਹ ਕਿਹਾ ਵੀ ਅਸੀਂ ਜਿਹੜੇ 6-7 ਮਾਫੀਏ ਨੂੰ ਖਤਮ ਕਰਨੇ, ਡਰੱਗ ਮਾਫੀਆ, ਟਰਾਂਸਪੋਰਟ ਮਾਫੀਆ, ਲਿਕਰ ਮਾਫੀਆ, ਲੈਂਡ ਗ੍ਰੈਬਰ ਮਾਫੀਆ ਅਤੇ ਹੋਰ ਅਜੇ ਮਾਫੀਏ, ਉਹ ਮਾਫੀਏ ਤਾਂ ਖਤਮ ਕਿਵੇਂ ਹੋਣਗੇ? ਜੇਕਰ ਮਾਫੀਏ ਇਕੱਠੇ ਹੋ ਕੇ ਸਰਕਾਰ ਦੀ ਗੱਲ ਪੈ ਰਹੇ ਨੇ, ਕਾਲੇ ਝੰਡੇ ਦਿਖਾ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ, ਅਤੇ ਉਹ ਕਹਿੰਦੇ ਨੇ ਅਸੀਂ ਸ਼ਰਾਬ ਦੀ ਜਿਹੜੀ ਬਿੱਡ ਹੈ ਉਹਦੇ 'ਚ ਪਾਰਟੀਸਪੇਟ ਨਹੀਂ ਕਰਨਾ, ਪਰ ਕੁਝ ਬੜੇ ਚਲਾਕ ਸ਼ਰਾਬ ਦੇ ਠੇਕੇਦਾਰ ਸੀ, ਉਹਨਾਂ ਨੂੰ ਇਹ ਸਮਝ ਆ ਗਈ ਕਿ ਇਹ ਜਿਹੜੀ ਸ਼ਰਾਬ ਹੈ ਸਸਤੀ ਵਿਕਣੀ ਹੈ ਪੰਜਾਬ 'ਚ ਹੁਣ, ਅਤੇ ਉਹਨਾਂ ਨੂੰ ਠੇਕੇ ਲੈਣੇ ਹੀ ਪੈਣੇ, ਚਾਰਾ ਕੋਈ ਨਹੀਂ। ਉਹਨਾਂ ਨੇ ਜਿਹੜੇ ਹਰਿਆਣੇ ਦੇ ਬਾਰਡਰ ਨਾਲ ਲੱਗਦੇ ਠੇਕੇ ਨੇ ਉਹਨਾਂ 'ਚ ਬਿੱਡਾਂ ਪਾ ਦਿੱਤੀਆਂ, ਕਿਉਂਕਿ ਜੇ ਪੰਜਾਬ 'ਚ ਸ਼ਰਾਬ ਸਸਤੀ ਹੋਏਗੀ ਤਾਂ ਪੰਜਾਬ ਤੋਂ ਸ਼ਰਾਬ ਹਰਿਆਣੇ ਦੇ ਲੋਕ ਲੈ ਜਾਇਆ ਕਰਨਗੇ, ਬਾਰਡਰ 'ਤੇ ਸਮਗਲਿੰਗ ਵੀ ਦੂਜੀ ਪ੍ਰਾਂਤ 'ਚ ਹੋ ਜਾਏਗੀ। ਸੋ ਇੱਕ ਤਾਂ ਇਹ ਹੈ, ਦੂਜਾ ਜਿਹੜੇ ਪੰਜਾਬ ਦੇ ਠੇਕੇਦਾਰ ਹੈ, ਸ਼ਰਾਬ ਦੇ ਠੇਕੇਦਾਰ ਹੈ, ਉਹ ਚੰਡੀਗੜ੍ਹ ਵਿੱਚ ਵੀ ਉਹਨਾਂ ਦੇ ਠੇਕੇ ਹੈ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਪੰਜਾਬ ਦੀ ਸ਼ਰਾਬ ਦਾ ਰੇਟ ਘੱਟ ਰੱਖਿਆ ਜਾਏਗਾ। ਸੋ ਉਹਨਾਂ ਨੇ ਚੰਡੀਗੜ੍ਹ ਵਿੱਚ ਠੇਕੇ ਲੈ ਲਏ ਹਨ ਜਿੱਥੇ ਕਿ ਸ਼ਰਾਬ ਦੇ ਰੇਟ ਜ਼ਿਆਦਾ ਹੋਣਗੇ। ਇੱਕ ਤਾਂ ਪੰਜਾਬ ਤੋਂ ਚੰਡੀਗੜ੍ਹ 'ਚ ਸਮਗਲਿੰਗ ਹੋਏਗੀ, ਲੋਕ ਇੱਕ ਦੋ ਬੋਤਲਾਂ ਆਪਣੀ ਗੱਡੀ ਸਕੂਟਰ ਦੀ ਡਿੱਗੀ 'ਚ ਕਾਰ 'ਚ ਰੱਖ ਕੇ ਜਾਂ ਵੇਲੇ ਕੁ ਵੇਲੇ ਪੇਟੀਆਂ ਵੀ ਰੱਖ ਕੇ ਚੰਡੀਗੜ੍ਹ ਲੈ ਜਾਇਆ ਕਰਨਗੇ। ਤੋ ਪੰਜਾਬ ਦੇ ਠੇਕੇਦਾਰਾਂ ਨੂੰ ਜਿਨ੍ਹਾਂ ਨੇ ਠੇਕੇ ਚੰਡੀਗੜ੍ਹ 'ਚ ਵੱਡੀ ਰਕਮਾਂ ਦੇ ਕੇ ਲੈ ਲੈਣ, ਉਹਨਾਂ ਦਾ ਇਸ ਤਰ੍ਹਾਂ ਵੀ ਨੁਕਸਾਨ ਹੋਵੇਗਾ। ਤੋ ਇਸ ਕਰਕੇ ਇਹ ਹੁਣ ਇੱਕ ਸਰਕਾਰ ਨੂੰ ਠੇਕੇਦਾਰਾਂ ਨੇ, ਮਾਫੀਏ ਨੇ ਚੈਲੰਜ ਦਿੱਤਾ, ਅਤੇ ਉਹਦਾ ਇੱਕ ਕਾਰਨ ਇਹ ਵੀ ਹੈ ਕਿ ਕਾਂਗਰਸ ਪਾਰਟੀ ਵਿੱਚ ਪਹਿਲੇ ਸ਼ਰਾਬ ਦੇ ਠੇਕੇਦਾਰ ਜਿਹੜੇ ਨੇ ਵੱਡੇ, ਉਹਨਾਂ ਦੀ ਅਸੈਂਬਲੀ ਵਿੱਚ ਨੁਮਾਇੰਦਗੀ ਵੀ ਸੀ, ਅਤੇ ਅਕਾਲੀ ਦਲ ਦੇ ਜਿਹੜੇ ਸ਼ਰਾਬ ਦੇ ਠੇਕੇਦਾਰ ਹਨ ਉਹਨਾਂ ਦੀਆਂ ਆਪਣੀਆਂ ਡਿਸਟਿਲਰੀਆਂ ਵੀ ਹਨ। ਤੋ ਇਸ ਕਰਕੇ ਇਹਨਾਂ ਦੋਨਾਂ ਪਾਰਟੀਆਂ ਨੇ ਰਲ ਮਿਲ ਕੇ ਹੀ ਪੰਜਾਬ ਦੇ ਵਿੱਚ ਸ਼ਰਾਬ ਦੇ ਅਜਿਹੇ ਰੇਟ ਰਖਵਾਏ ਤਾਂ ਜੋ ਉਹਨਾਂ ਨੂੰ ਰੱਜ ਕੇ ਫਾਇਦਾ ਹੋਵੇ ਅਤੇ ਵੱਡੀ ਰਕਮ ਪਾਲਿਸੀ ਡਿਜ਼ਾਈਨ ਕਰਨ ਲਈ ਮਿਲੇ। ਹੁਣ ਸਵਾਲ ਇਹ ਹੈ ਕਿ ਵੀ ਕੀ ਭਗਵੰਤ ਮਾਨ ਅਤੇ ਕੇਜਰੀਵਾਲ ਜਿਹੜੀ ਉਹਨਾਂ ਨੇ ਪਾਲਿਸੀ ਬਣਾਈ ਹੈ ਉਹਨੂੰ 1 ਜੁਲਾਈ ਤੋਂ ਲਾਗੂ ਕਰ ਸਕਣਗੇ? ਅੱਜ